की नाम है जी? हेलो सर, मेरा नाम सरदार प्रगट सिंह, सारू प्यार भरी सत श्री अकाल। सर जिहड़े तुसी गेम नूं तुसी कोचिंग दे रहे हो, किद्दां दा फील कर रहे हो जिहड़ी तुसी गेम करा रहे हो? जी सर, मैं बहुत वधिया फील कर रहा, अपने बच्चे बहुत ज़्यादा आ रहे हैं, मतलब कि हुण आपां गेम स्टार्ट की थी, मैनूं 8 साल हो गए सर गेम करदे नूं। ठीक है, मेरे मतलब कि मैं नैशनल तक सर खेडिया आ। ठीक है, दो बार नैशनल पार्टीसपेशन सर रहा मैं, स्टेट च मेरा सर गोल्ड मैडल सीगा। तो हुण मेरा मन है कि अपने मतलब कि पंजाब दे विच गेम है सर, तो लुधियाने दे विच गेम बहुत घट सी अपने, तो मेरा एक एम ही बन गया सर, मतलब कि बच्चे आप ज़्यादा तो ज़्यादा इकट्ठे करिए सर, तो गेम लोगों को पता लगे सर कि यह गेम भी है। किहड़े इंस्टीट्यूट च सेवा निभा रहे हो? सर असी सेंट्रल टाउन अपने तरीके रोड पर आ जाते सर, जो अपनी ग्राउंड जी सर, ये फर्स्ट यूनिट सर आप स्टार्ट की। किद्दां दा एक्सपीरियंस रहा? सर बहुत वधिया एक्सपीरियंस रहा, अपने बच्चे बहुत जुड़े अपने नाल जी, बच्चे बहुत लायक ने सर, तो मतलब कि आप कमांड सर दें बच्चों, बड़े खूबी नभाते हैं। होर की लेना चाहते हो तुम स्पोर्ट्स में लैके? स्पोर्ट्स के कई गेम ने, यह गेम को बच्चे क्यों चुनते हैं? ये बच्चे का फ्यूचर की ब्राइट है जी। जी सर, मैं अपने मतलब प्लस पॉइंट सर यह है कि एडविजली गेम है सर, ये कोई भी बच्चा आता इदा नहीं कि जमें आप चलो किसी गेम गलत नहीं कहते, जमें चलो फुटबॉल जो कुछ भी ला लो सर, टीम गेम तो किसी होर ने गलती करती, तो जो बच्चा सही खेल रहा तो वह भी सर टीम के नाल नाल बाहर जाता। ठीक है, ये बच्चे की आप जिन्नी मेहनत करूँगा सर तो वह अगे बढ़ूगा, इदा नहीं आप कह सकते कि उन्हें गलती करती तो मैं बाहर चला गया, इदा नहीं, जिनी बच्चा मेहनत करूँगा सर उन्ना अगे बढ़ूगा, एटलीस्ट मतलब कि जिनी बच्चा मेहनत करेगा उन्हें। ठीक है सर, अगे जाऊँगा बच्चा। कुछ मैसेज देना चाहते हो? मैसेज सर अपना यही आ, बच्चे मतलब कि आप स्टार्ट की मेन सर अपना मकसद इदा है, बच्चे अजक सर फोन बहुत जुड़े हुए हैं। ठीक है सर, बच्चे आने सर घरों इंटरटेन अपने वधिया आर्चरी गेम इदा नहीं सर। ठीक है जी, माइंड मतलब कि माइंड फ्रैश रहा सर। ठीक है, बॉडी डिवेलपमेंट सर वधिया होंगे। ठीक है जी, मतलब कि बच्चे का मन लगता सर बाहर आके नाले। माय नेम इज़ सिमरनजोत कौर एंड आई एम 15 ईयर्स ओल्ड एंड मेरा अंडर 14 दे विच नैशनल मैडल आर्चरी दे विच गोल्ड इन 20 एंड 30 मीटर जिहड़ी कि झारखंड दे विच होई सी। इस करके मेरे फादर ने एक अकैडमी खोली सेंट्रल टाउन आर्चरी स्कूल एंड हॉर्स राइडिंग क्लब, उन्होंने देखा कि लॉकडाउन दे विच जिहड़े बच्चे ने वो काफ़ी टेक्नोलॉजी नाल इंटरनेट दे नाल जुड़ते रहे, जिदे करके उन्हां दी आईज ते भी थोड़ा फर्क पैन लग गया, बच्चे एजुकेशन तो दूर होने लग गए, स्पोर्ट्स नूं पछाड़ रहे सी। हाँ जी, स्पोर्ट्स नूं पछाड़न लग गए। इस करके मेरे पापा ने एक मोटिवेशन लियाई कि हाँ कि मैं भी बच्चों नूं स्पोर्ट्स दे विच इंगेज कर सकदा वां, इस करके पापा ने मेरे लिए आर्चरी खोली कि हाँ भी तुसीं भी इस चीज़ नूं कर सकदे हो। मेरे ब्रदर लई हॉर्स राइडिंग की कि तुसीं जानवरां नूं प्यार करो या कुछ करो। मेरा यूथ नूं यही मैसेज है कि स्पोर्ट्स नूं एक स्पोर्ट्स ते एजुकेशन ये दो चीज़ा ने, इन्हां दोनों नूं एक दो आई समझना चाहिए। विदाउट स्पोर्ट्स एजुकेशन इज़ नथिंग, विदाउट एजुकेशन स्पोर्ट्स इज़ नथिंग। अमरजीत सिंह है जी मेरा नाम। हाँ जी सर, की जिहड़ी अकैडमी च सर तुसीं आंदे हो? इह अपने इत्थे हॉर्स राइडिंग ते इहदी आर्चरी दी। ठीक है जी, प्रैक्टिस कराउंदे आ बच्चां नूं, ते असीं भी सोच रहे सी भी काफ़ी समय तो बच्चों के ना थोड़ी जी डलनेस आई हुई सी जदों दा कोरोना महामारी। हाँ जी, चलिया सी ना। हाँ जी, ते इन्हां दा मेरा बेटा जिहड़ा खुद ही वाज ऑलराउंड बेस्ट स्पोर्ट्स एंड स्टडीज, असीं चाहुंदे सी कि उहदी जॉब हुण हो गई, आपां अपने मर्चेंट नेवी थी ऑफ एंड ऑन, तीन महीने बाहर रहना, तीन महीने इतने, असं सोचा भी साढ़े जोड़े ये पोता पोती है भी उस लाइन पर चल के अगे जा, जिस तरह वो ही वॉज द ऑल ऑन बेस्ट ते दे मस्ट फॉलो दे देर फादर रोल, हूँ असी बस अपनी जिनी कि साड़ी जिंदगी परमात्मा ने दी है भी असं चाहते हैं भी ये बच्चे जोड़े आ ना बस इन्होंने मोबाइलों के पिछों निकल के जोड़ा वो इन्हों पुराना दौर लियाना चाहते पहले वाला। हाँ जी, रिश्तिया की अहमियत, रिश्तिया की अहमियत लेना चाहते हैं भी वो चीज़ है जी, हम साडा पोते पोती भी प्यार बधूगा। हाँ जी मैम, क्या नाम है? मेरा नाम विंकी है। और मैम, जो आपका बेटा यहाँ पे इंस्टीट्यूट में आए, क्या कहना चाहते हो और कैसा फील और कर रहे हो आप यहाँ पे आके?
एक्चुअली शुरुआत से ही राइट फ्रॉम द चाइल्डहुड उसको शौक था आर्चरी का. उसका हैंड आई कोऑर्डिनेशन बहुत अच्छा था, तो आई वाज सर्चिंग फॉर अ प्लेस कि जहाँ पर वो अच्छे से सीख सके. तो व्हेन आई मेट सर, है ना, सर ने ये स्टार्ट किया, तो उसका इतना अच्छा फोकस हो गया है यहाँ पर आकर कि आई एम माई सेल्फ सरप्राइज कि वो बच्चा इतना अच्छा कर रहा है. और आई एम वेरी पॉजिटिव कि आगे जाके भी उसका अच्छा होगा. तो मैं तो बल्कि ये कहूँगी कि एवरीबडी शुड सेंड देयर चाइल्ड हेयर, है ना, कि इतनी अच्छी कोचिंग है एंड मोर ओवर सेफ फील करता है हमारा बच्चा. ये नहीं है कि मेरे को उसके ऊपर इन्विजिलेट करना करते रहना पड़ता है, ध्यान रखना पड़ता है कि क्या कर रहा है वो, क्या नहीं कर रहा. सर इज देयर टू गाइड हिम. बच्चों को लेकर सेफ्टी बड़ी अनकंफर्टेबल नजर आती है, क्या यहाँ पे क्या क्या फैसिलिटी है आपको मालूम है? हाँ जी, ये है, एक तो फर्स्ट एड इज ऑलवेज देयर, सर इज देयर, प्रॉपर गाइडेंस इज देयर. अगर कोई प्रॉपर कुछ भी होता है तो इमीडिएटली बच्चे को रेस्क्यू किया जा सकता है, कोई इश्यूज नहीं है. क्या मैसेज देना चाहते हो लुधियाना वासियों को? मैं तो बल्कि यही कहूँगी कि एवरीबडी शुड कम. इतना सेफ और इतना ज़्यादा अकम्पलिश्ड प्लेस आपको नहीं मिलेगी, तो आई सजेस्ट एवरीवन टू कम. थैंक यू. हाँ जी सर, की नाम है? मेरा नाम प्रीति सिंह. हाँ जी प्रीति सिंह जी, जेडे तुसी सेंट्रल टाउन हॉर्स राइडिंग दे विच तुसी की सेवा निभा रहे हो? मैं हॉर्स बच्चों नूं हॉर्स राइडिंग सिखा रहा. किन्ने समय तो तुसी इस लैंड दे जुड़े हो? तकरीबन साडा हॉर्स राइडिंग हाले शुरू ही कीता असी. पहला मैं मतलब 14 साल स्कूलों च भी लाए ने, तो क्लब च भी मतलब रहे. 17 साल हो गए मैनू पेंशन आया, मैं BSF च रिटायरमेंट आया. ठीक है जी. तो BSF दे विच भी मैं 21 साल 40 दिन सर्विस करके आया, तो उत्थे भी मैं 14 साल गेम ही कीती. ਇਹ ਹੋਰਸ ਰਾਈਡਿੰਗ ਦੀ ਤੁਸੀਂ ਸਪੋਰਟਸ ਗੇਮ ਕਿਉਂ ਚੁਣੀ? ਇਹ ਗੱਲ ਇਸ ਤਰ੍ਹਾਂ ਕਿ ਸਪੋਰਟਸ ਲੈਨ ਇਸ ਕਰਕੇ ਮਤਲਬ ਚੁਣੀ, ਮੈਨੂੰ ਸ਼ੁਰੂ ਤੋਂ ਹੀ ਮਤਲਬ ਸ਼ੌਂਕ ਸੀ. ਅਤੇ ਭਰਤੀ ਮੈਂ BSF ਦੇ ਵਿੱਚ ਸਪੋਰਟਸਮੈਨ ਹੋਇਆ ਸੀ, ਉਹ ਛੱਡ ਕੇ ਫਿਰ ਮੈਂ ਘੋੜਿਆਂ 'ਚ ਚਲੇ ਗਿਆ. ਘੋੜਿਆਂ 'ਚ ਫਿਰ ਮੈਂ ਬਾਰਡਰ 'ਤੇ ਕੁਛ ਡਿਊਟੀ ਕੀਤੀ, ਉਸ ਤੋਂ ਬਾਅਦ ਮੈਂ ਟੇਕਨਪੁਰ DG ਟੀਮ ਦੇ ਵਿੱਚ ਚਲੇ ਗਿਆ, ਜਿੱਥੇ ਕਿ ਮੈਂ 14 ਸਾਲ ਗੇਮ ਕੀਤੀ. ਇਸ ਗੇਮ ਦੇ ਵਿੱਚ ਕਿੰਨੇ ਬੱਚੇ ਤੁਸੀਂ ਕਿਹੜੀ ਪੱਧਰ ਦਾ ਕਿਹੜੀ ਗੇਮ 'ਚ ਨੈਸ਼ਨਲ ਕਿੱਥੇ 'ਤੇ ਲੈ ਚੁੱਕੇ? ਅਤੇ ਇਹ ਹੋਰਸ ਰਾਈਡਿੰਗ ਦੇ ਵਿੱਚ ਪਹਿਲਾਂ ਮੈਂ ਚੰਡੀਗੜ੍ਹ ਲੇਹ ਕਲੱਬ ਸੀਗਾ, ਉੱਥੇ ਵੀ ਮੈਂ ਬੱਚੇ ਮਤਲਬ ਤਿਆਰ ਕੀਤੇ. ਉਸ ਤੋਂ ਬਾਅਦ ਮੇਰਾ ਇੱਕ ਸਟੂਡੈਂਟ ਆ ਜਿਹੜਾ ਕਿ ਇੰਡੀਆ ਲੈਵਲ ਤੱਕ ਮਤਲਬ ਚੱਲ ਰਿਹਾ, ਗੁਰਸੋਭਾ, ਉਹਨੂੰ ਸਟਾਰਟਿੰਗ ਮੈਂ ਉਹਦੇ ਚੰਡੀਗੜ੍ਹ ਜਾ ਕੇ ਸਪੈਸ਼ਲ ਸਿਖਾਇਆ ਸੀ. ਇੱਥੇ ਹੁਣ ਤੁਹਾਡੇ ਤੋਂ ਬੋਆਇਜ਼ ਗਰਲ ਦੋਨੋਂ ਇੰਕਲੂਡ ਨੇ? ਹਾਂਜੀ ਹਾਂਜੀ. ਕਿੱਦਾਂ ਦਾ ਰਿਸਪੋਂਸ ਹੈ ਤੁਹਾਨੂੰ ਇੱਥੋਂ? ਮੈਨੂੰ ਬਹੁਤ ਵਧੀਆ. ਔਰ ਕੀ ਦੇਣਾ ਚਾਹੁੰਦੇ ਹੋ ਤੁਸੀਂ ਮੈਸੇਜ? ਕੀ ਦੇਣਾ ਚਾਹੁੰਦੇ? ਇਹੀ ਕਹਿਣਾ ਚਾਹੁੰਦਾ ਕਿ ਹੁਣ ਮੈਂ ਪਹਿਲਾਂ ਉਮਰ ਵੀ ਬੜੀ ਹੋ ਗਈ ਆ, ਅਤੇ ਉਸ ਤੋਂ ਬਾਅਦ ਪਹਿਲਾਂ ਸਕੂਲਾਂ 'ਚ ਵੀ ਰਿਹਾ, ਵੀ ਹੁਣ ਮੈਂ ਲੁਧਿਆਣੇ ਦੇ ਬੱਚੇ ਤਿਆਰ ਕਰਨਾ ਚਾਹੁੰਦਾ ਤਾਂ ਜੋ ਅੱਗੇ ਨੈਸ਼ਨਲ ਲੈਵਲ ਤੱਕ ਜਾਣ. ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਿਹੜੇ ਪਰਸਨ ਨਹੀਂ ਆ ਸਕਦੇ ਉਹਨਾਂ ਨੂੰ ਕੀ ਸਟੈਪ ਜਾਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ? ਮੈਸੇਜ ਇਹੀ ਵੀ ਕਿੱਦਾਂ ਉਸ ਰੈਡੀ ਨੂੰ ਕਿੱਦਾਂ ਉਹ ਆਪਣੇ ਦਿਮਾਗ 'ਚ ਬਣਾਉਣ, ਕਿਹੜੇ ਕਿਹੜੇ ਸਟੈਪ ਨੇ? ਪਹਿਲੀ ਗੱਲ ਤਾਂ ਕਿ ਇੱਧਰ ਆਮ ਕਿਸੇ ਨੂੰ ਮਤਲਬ ਪਤਾ ਨਹੀਂ ਵੀ ਹੋਰਸ ਰੈਡਿੰਗ ਚੀਜ਼ ਕੀ. ਇਹ ਕੋਈ ਵੀ ਆਰਮੀ ਦੇ ਵਿੱਚ ਗੈਸਟਡ ਅਫਸਰ ਭਰਤੀ ਹੁੰਦਾ ਜਾਂ IPS ਕਰਨੀ ਆ, ਤਾਂ ਉੱਥੇ ਰਾਈਡਿੰਗ ਜ਼ਰੂਰੀ ਆ ਅਫਸਰ. ਕਿਹੜੀ ਕਿਹੜੀ ਸਟੈਪ ਤੁਸੀਂ ਕੋਈ ਟਿਪਸ ਦੇਣਾ ਚਾਹੁੰਦੇ ਹੋ? ਕਾਹਦਾ? ਹੋਰਸ ਰਾਈਡਿੰਗ ਦੇ ਰਿਲੇਟਡ. ਹਾਂ, ਹੋਰਸ ਰਾਈਡਿੰਗ ਮਤਲਬ ਵੀ ਮੈਂ ਤਾਂ ਇਹੀ ਕਹਿਣਾ ਬੱਚਿਆਂ ਨੂੰ, ਮਤਲਬ ਵੀ ਇੱਕ ਐਕਸਰਸਾਈਜ਼ ਵੀ ਆ, ਇੱਕ ਇਹਦਾ ਲਾਸਟ ਤੱਕ ਜਿਸ ਤਰ੍ਹਾਂ ਆਮ ਦੂਸਰੀਆਂ ਗੇਮਾਂ ਨੇਗੀਆਂ ਉਹ ਵੀ ਹੈ, ਮਤਲਬ ਵੀ ਇਹਨਾਂ ਦਾ ਵੀ ਬਹੁਤ ਕੰਪੀਟੀਸ਼ਨ ਬਹੁਤ ਤਕੜਾ ਵਾ. ਹੋਰ ਬੱਚਿਆਂ ਲਈ ਕੋਈ ਮੈਸੇਜ? ਬੱਚੇ ਮਤਲਬ ਮੈਂ ਤਾਂ ਬਸ ਇਹੀ ਚੀਜ਼ ਕਹਿਣਾ ਵੀ ਬੱਚੇ ਜ਼ਿਆਦਾ ਤੋਂ ਜ਼ਿਆਦਾ ਆਉਣ ਅਤੇ ਰਾਈਡਿੰਗ ਹੋਰਸ ਰਾਈਡਿੰਗ ਸਿੱਖਣ. ਸਿਖਾਉਣ ਦਾ ਮਤਲਬ ਵੀ ਤਰੀਕਾ ਮੇਰੇ ਕੋਲ ਵਧਿਆ, ਕਿਉਂਕਿ ਮੈਂ ਮਹਿਕਮੇ BSF ਦੇ ਵਿੱਚ ਵੀ ਉੱਥੇ ਜੋ ACDPCG ਜੋ ਡਾਇਰੈਕਟ ਭਰਤੀ ਹੁੰਦੇ ਮੈਂ ਉਹਨਾਂ ਦੀਆਂ ਕਲਾਸਾਂ ਲਈਆਂ, ਅਤੇ ਹੁਣ ਮੈਂ ਇਹ ਚੀਜ਼ ਕਹਿਣਾ ਕਿ ਮੇਰੇ ਕੋਲ ਬੱਚੇ ਆਉਣ ਅਤੇ ਮੈਂ ਗਾਂਧੀ. ਸਰ ਕੀ ਨਾਮ ਹੈ? ਮੇਰਾ ਨਾਮ ਸਰਦਾਰ ਗੁਰਵਿੰਦਰ ਸਿੰਘ. ਹਾਂਜੀ ਗੁਰਵਿੰਦਰ ਸਿੰਘ ਜੀ, ਜਿਹੜੀ ਇਸ ਟਾਈਮ ਤੁਸੀਂ ਸੈਂਟਰਲ ਟਾਊਨ ਅਕੈਡਮੀ ਓਪਨ ਦੀਦੀ ਕੀ ਸੋਚ 'ਤੇ ਦਿੱਤੀ ਹੈ? ਸਰ ਦੇਖੋ, ਜਿਹੜਾ ਅੱਜ ਕੱਲ੍ਹ ਦਾ ਯੂਥ ਆ ਉਹ ਬੜਾ ਡਿਜੀਟਲ ਹੋ ਗਿਆ ਹੈ, ਔਰ ਮੈਂ ਆਮ ਤੌਰ 'ਤੇ ਲੋਕਾਂ ਦੀ ਇੰਟਰਵਿਊਜ਼ ਡਿਜੀਟਲ ਕਿੱਦਾਂ ਹੋ ਗਿਆ ਸਰ? ਇਹ ਕੀ ਮੈਸੇਜ? ਡਿਜੀਟਲ ਮੀਨਸ ਵੀ ਹਰ ਇਨਸਾਨ ਦੇ ਹੱਥ ਦੇ ਵਿੱਚ, ਹਰ ਬੱਚੇ ਦੇ, ਹਰ ਇੱਕ ਇੰਡੀਵਿਜੁਅਲ ਜਿਹੜਾ ਵੀ ਇੱਥੇ ਦਾ ਨਾਗਰਿਕ, ਉਹਦੇ ਹੱਥ 'ਚ ਮੋਬਾਈਲ ਆ, ਔਰ ਉਹ ਹਰ 2 ਮਿੰਟ ਬਾਅਦ ਆਪਣੇ ਮੋਬਾਈਲ ਨੂੰ ਦੇਖਦਾ, ਫਿਰ ਉਹਦੇ ਵਿੱਚ ਜੇਬ 'ਚ ਪਾ ਦਿੰਦਾ. ਜੀਵਨ ਅਸੀਂ ਘਰ ਤੋਂ ਬਾਹਰ ਜਾਂਦੇ ਹਾਂ ਤਾਂ ਜੇ ਮੋਬਾਈਲ ਸਾਡਾ ਘਰੇ ਰਹਿ ਗਿਆ ਤਾਂ ਸਾਨੂੰ ਐਂ ਲੱਗਦਾ ਵੀ ਪਤਾ ਨਹੀਂ ਸਾਡੇ ਕੋਲ ਕਿਹੜੀ ਚੀਜ਼ ਜਿਹੜੀ ਉਹ ਸਾਡੇ ਰਹਿ ਗਈ ਹੈ ਘਰ ਦੇ ਵਿੱਚ, ਤਾਂ ਮੋਬਾਈਲ ਤੋਂ ਬਿਨਾਂ ਸਾਡਾ ਜੀਣਾ ਮੁਸ਼ਕਲ ਹੋ ਜਾਂਦਾ. ਫੋਨ ਦੇ ਨਾਲ ਰਿਸ਼ਤੇ ਟੁੱਟਦੇ ਪਏ ਨੇ, ਰਿਸ਼ਤੇ ਦੂਰੀਆਂ ਪੈਦਾ ਹੋ ਰਹੀਆਂ ਨੇ, ਕਿਵੇਂ ਦੇਖਦੇ ਹੋ ਇਹਨੂੰ ਵੀ, ਸਪੋਰਟਸ ਨੂੰ ਕਿੱਦਾਂ ਜੋੜਨਾ ਚਾਹੁੰਦੇ ਹੋ ਤੁਸੀਂ ਇਹਦੇ ਨਾਲ? ਦੇਖੋ ਜੀ, ਫੋਨ ਜਿਹੜੇ ਨੇ ਉਹ ਇਸ ਟਾਈਮ ਇੱਕ ਹਿਊਮਨ ਬੰਬ ਦੀ ਤਰ੍ਹਾਂ ਕੰਮ ਕਰ ਰਹੇ ਨੇ, ਕਿਉਂਕਿ ਇੱਕ ਪਾਸੇ ਡਰੱਗਸ ਲੈਂਦੇ ਹਾਂ, ਇੱਕ ਪਾਸੇ ਆਪਾਂ ਮੋਬਾਈਲ ਲੈਂਦੇ, ਤੁਸੀਂ ਮੋਬਾਈਲ ਜ਼ਿਆਦਾ ਇਫੈਕਟਿਵ ਹੋ ਗਏ ਨੇ, ਕਿਉਂਕਿ ਮੋਬਾਈਲ ਇੱਕ ਇਹੋ ਜਿਹੀ ਚੀਜ਼ ਆ
जिहड़ा जिहड़ी चीज़ असीं देखी होगी आपां अज्जों 10 साल पहलां पिछे जांदे आ जिहड़ियां चीज़ां सानूं जिन्हां दी नॉलेज नहीं सी और जिहड़ियां साडे लई खतरनाक सी ਉਹ ਚੀਜ਼ਾਂ ਹੁਣ ਬੱਚੇ ਫੋਰਥ ਔਰ ਫਿਫਥ ਦੇ ਵਿੱਚ ਹੀ ਗੂਗਲ ਦੇ ਵਿੱਚ ਸਰਚ ਕਰਕੇ ਕੱਢ ਰਹੇ ਆ ਔਰ ਜਿਹੜੀਆਂ ਉਹਨਾਂ ਲਈ ਬੜੀਆਂ ਹੀ ਨੈਗੇਟਿਵ ਇਫੈਕਟ ਰੋਲ ਅਦਾ ਕਰਦੀਆਂ ਨੇ ਸੋ ਮੈਂ ਹਰ ਇੱਕ ਸਿਟੀਜ਼ਨਸ ਨੂੰ ਅਪੀਲ ਕਰਦਾ ਕਿ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖੋ ਇਹਨਾਂ ਚੀਜ਼ਾਂ ਦੀ ਵਰਤੋਂ ਉਦੋਂ ਹੀ ਕਰੋ ਜਦੋਂ ਉਹਨਾਂ ਨੂੰ ਐਜੂਕੇਸ਼ਨਲ ਜਾਂ ਉਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਆ ਔਰ ਬੱਚਿਆਂ ਨੂੰ ਸਪੋਰਟਸ ਨਾਲ ਜੋੜੋ ਸਪੋਰਟਸ ਕੀ ਚੀਜ਼ ਆ ਸਪੋਰਟਸ ਫਿਜ਼ੀਕਲ ਐਜੂਕੇਸ਼ਨ ਸਪੋਰਟਸ ਕੀ ਚੀਜ਼ ਆ ਇੱਕ ਆਲ ਰਾਊਂਡ ਡਿਵੈਲਪਮੈਂਟ ਆ ਬੋਡੀ ਦੀ ਫੋਰ ਇਗਜ਼ਾਮਪਲ ਮੰਨ ਲਓ ਆਪਾਂ ਗਰਾਊਂਡ ਦੇ ਵਿੱਚ ਪਾਰਟੀਸਪੇਟ ਕਰ ਰਹੇ ਹਾਂ ਜੇ ਆਪਾਂ ਵਾਲੀਬਾਲ ਖੇਡਦੇ ਹਾਂ ਆਪਣੀ ਹਾਈਟ ਇੰਪਰੂਵ ਹੋ ਰਹੀ ਆ ਜੇ ਜਿਮਨਾਸਟਿਕ ਕਰ ਰਹੇ ਹਾਂ ਫਲੈਕਸੀਬਿਲਟੀ ਇੰਪਰੂਵ ਹੋ ਰਹੀ ਆ ਅਤੇ ਇਸ ਸਮੇਂ ਆਪਾਂ ਇੱਕ ਆਰਚੀ ਗਰਾਊਂਡ ਦੇ ਵਿੱਚ ਖੜ੍ਹੇ ਹਾਂ ਤਾਂ ਇੱਥੇ ਕੀ ਆ ਇੱਕ ਮੈਂਟਲ ਕੰਸੈਂਟਰੇਸ਼ਨ ਆ ਆਪਣੇ ਬਾਈਸੈਪਸ ਜਿਹੜੇ ਨੇ ਸਟਰੈਂਥ ਆ ਉਹ ਇੰਪਰੂਵ ਕਿਸ ਤਰ੍ਹਾਂ ਹੋ ਰਹੀ ਆ ਜਦੋਂ ਕੋਚ ਇਹਨਾਂ ਦੇ ਉੱਪਰ ਵਰਕਆਊਟ ਕਰਦਾ ਅਤੇ ਆਪਾਂ ਜਦੋਂ ਬੋ ਨੂੰ ਪਕੜਦੇ ਹਾਂ ਔਰ ਬੋ ਨੂੰ ਪਕੜ ਕੇ ਆਪਣੀ ਇੱਕ ਪੋਜੀਸ਼ਨ 'ਚ ਖੜ੍ਹੇ ਹੁੰਦੇ ਹਾਂ ਤਾਂ ਬੋਡੀ ਦਾ ਸਟਰਕਚਰ ਆਪਣੀ ਆਰਮਸ ਦਾ ਸਟਰਕਚਰ ਇਹ ਸਾਰਾ ਕੋਚ ਸੈਟਲਡ ਕਰਦਾ ਐਕਸਰਸਾਈਜ਼ ਦੇ ਨਾਲ ਸੋ ਜਦੋਂ ਇਹ ਚੀਜ਼ਾਂ ਆਪਾਂ ਇੰਪਲੀਮੈਂਟ ਐਜੂਕੇਸ਼ਨ ਦੇ ਵਿੱਚ ਕਰਦੇ ਹਾਂ ਤਾਂ ਬੜਾ ਇਫੈਕਟਿਵ ਰੋਲ ਅਦਾ ਹੁੰਦਾ ਆ ਔਰ ਸਟੂਡੈਂਟਸ ਮਾਰਵੇਲੀਅਸ ਜੋਬ ਕਰਦੇ ਉਹਦੇ ਵਿੱਚ ਸੋ ਮੈਂ ਤਾਂ ਹਰ ਇੱਕ ਲੋਕਾਂ ਨੂੰ ਕਹਿੰਦਾ ਹਾਂ ਹਰ ਇੱਕ ਬੰਦੇ ਨੂੰ ਕਹਿੰਦਾ ਹਾਂ ਵੀ ਸਪੋਰਟਸ ਨਾਲ ਬੱਚਿਆਂ ਨੂੰ ਜੋੜੋ ਈਵਨ ਮੇਰੇ ਕੋਲ ਜਦੋਂ ਬੱਚੇ ਆਉਂਦੇ ਆ ਤਾਂ ਪੇਰੈਂਟਸ ਕੁਐਸਚਨ ਪੁੱਛਦੇ ਨੇ ਵੀ ਸਰ ਟਾਈਮਿੰਗ ਕੀ ਆ ਮੈਂ ਟਾਈਮ ਦੱਸਦਾ ਕਹਿੰਦੇ ਜੀ ਟਿਊਸ਼ਨ ਦਾ ਟਾਈਮ ਆ ਔਰ ਬੱਚੇ ਦੀ ਕਲਾਸ ਤੁਸੀਂ ਹੈਰਾਨ ਹੋਵੋਗੇ ਮੰਨ ਕੇ ਕਿਹੜੀ ਕਲਾਸ ਸੈਕਿੰਡ ਕਲਾਸ ਫਸਟ ਕਲਾਸ ਦਾ ਬੱਚਾ 2 ਵਜੇ ਤੱਕ ਸਕੂਲ ਜਾ ਰਿਹਾ ਉਸ ਤੋਂ ਬਾਅਦ ਟਿਊਸ਼ਨ ਜਾ ਰਿਹਾ ਔਰ ਐਡੇ ਡੀ ਉਹਨਾਂ ਦੇ ਸਪੈਕਸ ਲੱਗੀ ਹੋਈ ਆ ਸੋ ਆਪਾਂ ਜਿਸ ਆਪਣੀ ਬੋਡੀ ਨੇ ਸਾਰਾ ਦਿਨ ਕੰਮ ਕਰਨਾ ਆ ਐਜੂਕੇਸ਼ਨ ਲੈਣੀ ਆ ਹਰ ਥਾਂ 'ਤੇ ਜਾਣਾ ਉਹਦੇ ਲਈ ਤਾਂ ਟਾਈਮ ਨਹੀਂ ਦੇ ਰਹੇ ਪੇਰੈਂਟਸ ਟਾਈਮ ਕਿਸ ਲਈ ਚੀਜ਼ ਲਈ ਦੇ ਰਹੇ ਆ ਪੜ੍ਹਾਈ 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 ਦੇ ਨਾਲ ਸਪੋਰਟਸ ਓਨੀ ਹੀ ਜ਼ਰੂਰੀ ਆ ਫਿੱਟ ਰਹਿਣਾ ਕੰਪਲਸਰੀ ਹੈ ਸੋ ਫਿੱਟ ਰਹਿਣਾ ਬਹੁਤ ਕੰਪਲਸਰੀ ਹੈ ਅੱਛਾ ਹੋਰਸ ਰਾਈਡਿੰਗ ਦਾ ਸਰ ਕਿੱਦਾਂ ਤੁਸੀਂ ਜਿਹੜੀ ਤੁਸੀਂ ਨਾਲ ਚਲਾ ਰਹੇ ਹੋ ਹੋਰਸ ਰਾਈਡਿੰਗ ਦਾ ਕਨਸੈਪਟ ਮੈਂ ਇਸ ਲਈ ਲੈ ਕੇ ਆਇਆ ਸਰ ਦੇਖੋ ਸਾਡੇ ਲੁਧਿਆਣੇ ਦੇ ਵਿੱਚ ਬਹੁਤ ਸਾਰੇ ਕਲੱਬਸ ਨੇ ਜਿਹੜਾ ਆਪਣਾ ਅੱਛਾ ਕੰਮ ਕਰ ਰਹੇ ਨੇ ਔਰ ਅੱਛੀ ਐਕਟੀਵਿਟੀਜ਼ ਕਰਾ ਰਹੇ ਨੇ ਮੇਰੀ ਸੋਚ ਇਸ ਤਰ੍ਹਾਂ ਦੀ ਸੀ ਕਿ ਮੈਂ ਆਪਣਾ ਜਿਹੜਾ ਮੇਰਾ ਖੁਦ ਦਾ ਬੇਟਾ ਆ ਉਹ ਮੋਬਾਈਲ ਦੇ ਵਿੱਚ ਬਿਜ਼ੀ ਰਹਿੰਦਾ ਸੀ ਜ਼ਿਆਦਾ ਹਮੇਸ਼ਾ ਅਤੇ ਮੈਂ ਚਾਹੁੰਦਾ ਸੀ ਕਿ ਮੈਂ ਆਪਣੇ ਪਰਿਵਾਰ ਤੋਂ ਇਸ ਚੀਜ਼ ਨੂੰ ਸ਼ੁਰੂ ਕਰਾਂ ਤਾਂ ਮੈਂ ਇੱਕ ਕਲੱਬ ਬਣਾਇਆ ਉਹਦੇ ਵਿੱਚ ਮੈਂ ਇੱਕ ਹਾਰਸ ਰੱਖਿਆ ਅਤੇ ਉਹਨੂੰ ਮੈਂ ਟ੍ਰੇਨਿੰਗ ਦੇਣੀ ਸਟਾਰਟ ਕੀਤੀ ਜਦੋਂ ਬੱਚਾ ਉੱਥੇ ਵਰਕਆਊਟ ਕਰਨ ਲੱਗਿਆ ਮੈਂ ਦੇਖਿਆ ਵੀ ਉਹ 'ਚ ਬਹੁਤ ਅੱਛੇ ਰਿਜ਼ਲਟ ਨੇ ਤਾਂ ਮੈਂ ਉਹਨਾਂ ਨੂੰ ਸੋਸ਼ਲੀ ਇੰਪਲੀਮੈਂਟ ਕੀਤਾ ਇਸ ਚੀਜ਼ ਨੂੰ ਔਰ ਦੇਖੋ ਹੁਣ ਇਸ ਸਮੇਂ ਤੁਸੀਂ ਮੇਰੇ ਕਲੱਬ ਦੇ ਵਿੱਚ ਦੇਖੋਗੇ ਕਿੰਨੇ ਹੀ ਸਿਟੀਜ਼ਨ ਜਿਹੜੇ ਨੇ ਉਹ ਆ ਰਹੇ ਨੇ ਔਰ ਇੱਥੇ ਹਾਰਸ ਰਾਈਡਿੰਗ ਕਰ ਰਹੇ ਨੇ ਕੋਈ ਟਿਪਸ ਦੇਣਾ ਚਾਹੁੰਦੇ ਸਰ ਟਿਪਸ ਤਾਂ ਸਰ ਮੈਂ ਇਹੀ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਸਪੋਰਟਸ ਨਾਲ ਬੱਚਿਆਂ ਨੂੰ ਜਿਹੜੇ ਜੋੜਨ ਤਾਂ ਜੋ ਸਾਡੇ ਇੰਡੀਆ ਜਿਹੜਾ ਪਿੱਛੇ ਚੱਲਦਾ ਆ ਰਿਹਾ ਸਪੋਰਟਸ ਦੇ ਵਿੱਚ ਉਹ ਅੱਗੇ ਪ੍ਰਮੋਟ ਹੋਵੇ ਹਰ ਇੱਕ ਪੇਰੈਂਟ ਦੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਜਿਸ ਤਰ੍ਹਾਂ ਉਹ ਬੱਚੇ ਨੂੰ ਸਕੂਲ ਛੱਡਣ ਜਾਂਦੇ ਆ ਉਸੇ ਤਰ੍ਹਾਂ ਹੀ ਉਹਨੂੰ ਸਪੋਰਟਸ ਲਈ ਛੱਡਣ ਅੱਜ ਕੱਲ੍ਹ ਦੇ ਪੇਰੈਂਟਸ ਨੂੰ ਚਾਹੀਦਾ ਕਿ ਆਪਣੇ ਬੱਚੇ ਨੂੰ ਪ੍ਰੋਪਰ ਟਾਈਮ ਦੇਣ ਜੇ ਉਹ ਬੱਚੇ ਨੂੰ ਟਾਈਮ ਨਹੀਂ ਦੇਣਗੇ ਤਾਂ ਤੁਹਾਡਾ ਬੱਚਾ ਸਾਈਡ 'ਤੇ ਹੋ ਜੂਗਾ ਔਰ ਤੁਹਾਨੂੰ ਭੁੱਲ ਜੂਗਾ ਜਿਹੜਾ ਤੁਹਾਡੀ ਇੱਕ ਅਸੈਸਟ ਆ ਤੁਹਾਡੀ ਜਾਇਦਾਦ ਆ ਰਾਈਟ ਸੋ ਮੈਂ ਬਿਲਡਅਪ ਕਰਦਾ ਉਹਨਾਂ ਪੇਰੈਂਟਸ ਨੂੰ ਔਰ ਉਹਨਾਂ ਦੀ ਸ਼ਾਬਾਸ਼ ਦਿੰਦਾ ਜਿਹੜੇ ਇੱਥੇ ਬੱਚਿਆਂ ਨੂੰ ਭੇਜਦੇ ਨੇ ਔਰ ਇੱਥੇ ਬੈਠ ਕੇ ਉਹਨਾਂ ਲਈ ਟਾਈਮ ਦਿੰਦੇ ਨੇ ਔਰ ਇੱਕ ਅੱਛਾ ਰੋਲ ਅਦਾ ਕਰ ਰਹੇ ਨੇ ਉਹ ਸਰ ਤੁਹਾਡੇ ਕੋਲ ਪਹੁੰਚਣਾ ਹੋਵੇ ਤਾਂ ਕੰਟੈਕਟ ਨੰਬਰ ਅਤੇ ਐਡਰੈਸ ਸਾਨੂੰ ਐਕਸਪਲੇਨ ਕਰ ਦਿਓ ਮੇਰੇ ਜਿਹੜਾ ਇੰਸਟੀਟਿਊਸ਼ਨ ਆ ਬੇਸਿਕਲੀ ਇੱਕ ਸਕੂਲ ਆ ਸਕੂਲ ਕੀ ਆ ਆਰਚਰੀ ਸਕੂਲ ਜਿੱਥੇ ਪ੍ਰੋਪਰ ਪ੍ਰੋਫੈਸ਼ਨਲ ਟ੍ਰੇਨਿੰਗ ਦਿੱਤੀ ਜਾਂਦੀ ਆ ਔਰ ਇਹ ਬੜਾ ਆਸਾਨ ਆ ਤੁਸੀਂ ਫਿਰੋਜ਼ਪੁਰ ਰੋਡ ਤੋਂ ਬਿਲਕੁਲ ਪੱਖਵਾ ਰੋਡ ਨੂੰ ਆਉਣਾ ਹੈ ਤਾਂ ਬੜਾ ਫੇਮਸ ਕੀਜ਼ ਹੋਟਲ ਆ ਉਸ ਤੋਂ ਆਪਾਂ ਰਾਈਟ ਟਰਨ ਕਰਦੇ ਹਾਂ 3K ਰੋਡ ਨੂੰ ਤਾਂ ਥੋੜ੍ਹਾ ਜਿਹਾ ਅੱਗੇ ਆ ਕੇ ਗਲਾਡਾ ਸਟੇਟ ਤੋਂ ਅੱਗੇ ਸੈਂਟਰਲ ਡਾਊਨ ਗਲੀ ਨੰਬਰ 3 ਪੈਂਦਾ ਹੈ ਜੀ ਉਸ ਤੋਂ ਸਟੇਟ ਆਉਣਾ 90 ਡਿਗਰੀ ਤਾਂ ਸਾਹਮਣੇ ਤੁਹਾਨੂੰ ਮੇਰਾ ਇੰਸਟੀਟਿਊਸ਼ਨ ਦਿਖੂਗਾ ਨੰਬਰ ਮੇਰਾ ਜਿਹੜਾ ਕੰਟੈਕਟ ਨੰਬਰ ਹੈ 99147 ਮੈਂ ਫਿਰ ਦੁਹਰਾਉਂਦਾ 99147 27534 99147 27534 ਵਿਕਾਸ ਜੋਸ਼ੀ ਵਿਕਾਸ ਜੋਸ਼ੀ ਕਹਾਂ ਪੇ ਅੱਜ ਕੌਣ ਸੇ ਇੰਸਟੀਚਿਊਟ ਮੇ ਆਪ ਆਏ ਹੋ ਹਮ ਆਇਆ ਜੀ ਸੈਂਟਰਲ ਟਾਊਨ ਸੈਂਟਰਲ ਟਾਊਨ ਮੇ ਕਿਆ ਯਹਾਂ ਪੇ ਆਪਕੇ ਯਹਾਂ ਪੇ ਜੀ ਮੇਰੇ ਇਹ ਦੋਨੋਂ ਡਾਟਰਸ ਹੈ ਟਵਿੰਸ ਇਹ ਯਹਾਂ ਪੇ ਆਰਚਰੀ ਜੋ ਹੈ ਵੋ ਉਸਕੀ ਟ੍ਰੇਨਿੰਗ ਔਰ ਕੋਚਿੰਗ ਲੈਣੇ ਆਏ ਹੋ ਔਰ ਕਿਤਨੇ ਸਮੇਂ ਸੇ ਆਪ ਯਹਾਂ ਪੇ ਆ ਰਹੇ ਹੋ ਅਭੀ ਇੱਕ ਮਹੀਨੇ ਸੇ ਥੋੜ੍ਹਾ ਜ਼ਿਆਦਾ ਹੋ ਗਿਆ ਠੀਕ ਹੈ ਔਰ ਕੈਸਾ ਫੀਲ ਕੈਸੇ ਬੱਚੇ ਮੇ ਕਿਆ ਐਕਟੀਵਿਟੀ ਹੈ ਬੱਚੇ ਜੀ ਬਹੁਤ ਅੱਛੇ ਸੇ ਸਿੱਖ ਰਹੇ ਹੈ ਔਰ ਜੋ ਯਹਾਂ ਕੇ ਕੋਚ ਹੈ ਵੋ ਬਹੁਤ ਹੀ ਐਡਵਾਂਸ ਟ੍ਰੇਨਿੰਗ ਦੇ ਰਹੇ ਹੈ ਬੱਚੇ ਜਦੋਂ ਹੈ ਦੋਨੋਂ ਮੇਰੇ ਇਹ ਸਟੇਟ ਲੈਵਲ ਚੈਂਪੀਅਨਸ ਹੈ ਨੈਸ਼ਨਲ ਲੈਵਲ ਵੀ ਖੇਡ ਚੁੱਕੇ ਹੈ ਲੇਕਿਨ ਔਰ ਫਰਦਰ ਐਡਵਾਂਸ ਟ੍ਰੇਨਿੰਗ ਕੇ ਲਈ ਜੋ ਇਹ ਜੋ ਕੋਚ ਹੈ ਇਹ ਬਹੁਤ ਹੀ ਅੱਛੇ ਹੈ ਔਰ ਬਹੁਤ ਹੀ ਅੱਛੀ ਟ੍ਰੇਨਿੰਗ ਦੇ ਰਹੇ ਜੀ ਕਿਆ ਮੈਸੇਜ ਦੇਣਾ ਚਾਹਤੇ ਹੋ ਮਤਲਬ ਕਾਫੀ ਅੱਛਾ ਜੋ ਹੈ ਮੇਰੇ ਕੋ ਬੱਚੋਂ ਮੇ ਡਿਫਰੈਂਸ ਜੋ ਹੈ ਵੋ ਮੇਰੇ ਕੋ ਪਰਫਾਰਮੈਂਸ ਮੇ ਮੇਰੇ ਕੋ ਦੇਖਨੇ ਕੋ ਮਿਲਾ ਹੈ ਔਰ ਬਹੁਤ ਹੀ ਅੱਛੀ ਟ੍ਰੇਨਿੰਗ ਮਿਲ ਰਹੀ ਹੈ ਜੀ ਸਬਸਕ੍ਰਾਈਬ ਟੂ ਆਵਰ YouTube ਚੈਨਲ ਨਿਊਜ਼ DNN ਬਾਈ ਕਲਿਕਿੰਗ ਦ ਬੈਲ ਆਈਕਨ ਡੋਨਟ ਫੋਰਗੇਟ ਟੂ ਲਾਈਕ ਕਮੈਂਟ ਐਂਡ ਸ਼ੇਅਰ